ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਜੀ ਤੇ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਲਈ ਨੋਟੀਫਿਕੇਸ਼ਨ ਬੈਲ ਨੂੰ ਆਲ ਤੇ ਕਰਕੇ ਪ੍ਰੈਸ ਕਰ ਦਿਓ ਜੀ ਤੇ ਸਾਡੇ ਚੈਨਲ ਨਾਲ ਜੁੜਨ ਲਈ ਤੁਹਾਡਾ ਬਹੁਤ ਧੰਨਵਾਦ ਜੀ। ਹਾਂਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਜੀ ਕਲਟੀਵੇਟਰ ਬਣਾਏ ਨੇ ਆਪਾਂ। ਤੁਸੀਂ ਦੇਖ ਸਕਦੇ ਹੋ 963 ਲਈ ਸਪੈਸ਼ਲ ਤੇ ਮੈਸਕੀਓ ਦੀ ਬ੍ਰਾਂਡਿੰਗ ਕੀਤੀ ਆਪਾਂ। ਤੁਸੀਂ ਬਿਲਡ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ ਆਪਣੇ ਜਿਹੜੇ ਕਲਟੀਵੇਟਰ ਨੇ ਉਹਨਾਂ ਦੀ। ਹੁਣ ਆਪਾਂ ਲੈਫਟ ਨਾਲ ਚੱਕ ਕੇ ਤੁਸੀਂ ਦੇਖ ਸਕਦੇ ਹੋ ਪੂਰੇ ਕੰਮ ਕਰਨਗੇ ਆਪਣੇ ਟਰੈਕਟਰ ਦੇ ਨਾਲ। ਤੇ ਆਪਾਂ ਜਲਦੀ ਇਹਦੀਆਂ ਫੀਲਡ ਦੇ ਵਿੱਚ ਵਰਕਿੰਗ ਦੀ ਵੀਡੀਓ ਲੈ ਕੇ ਆਵਾਂਗੇ, ਠੀਕ ਹੈ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਚਾਰੇ ਪਾਸਿਓਂ ਜਿਹੜੇ ਕਲਟੀਵੇਟਰ ਨੇ ਆਪਣੇ ਸਾਈਡ 'ਤੇ ਆਪਾਂ ਬੀਮ ਵਗੈਰਾ ਸਭ ਕੁਛ ਲਗਾਇਆ ਹੈ ਉੱਦਾਂ ਹੀ ਜਿੱਦਾਂ ਕਿ ਰੀਅਲ ਦੇ ਵਿੱਚ ਕਲਟੀਵੇਟਰਸ ਦੇ ਹੁੰਦਾ ਹੈ। ਤੇ ਪਹਿਲਾਂ ਜਿਹੜੇ ਕਲਟੀਵੇਟਰ ਸੀਗੇ ਆਪਣੇ ਕੋਲ ਉਹ ਵੀ ਹੈਗੇ ਨੇ ਤੇ ਆਪਾਂ ਦੁਬਾਰਾ ਬਣਾਏ ਨੇ ਥੋੜ੍ਹੀ ਜਿਹੀ ਚੇਂਜਿਸ ਵਿੱਚ ਕਰਕੇ ਇਹਦੇ, ਤਾਂ ਕਿ ਜਿਹੜੇ ਇਹ ਕਲਟੀਵੇਟਰ ਨੇ ਆਸਾਨੀ ਦੇ ਨਾਲ ਵਰਕ ਕਰਨ ਫੀਲਡ ਦੇ ਵਿੱਚ। ਤੇ ਜਿਹੜੀ ਇਹਨਾਂ ਦੀ ਫੀਲਡ ਦੇ ਵਿੱਚ ਵਰਕਿੰਗ ਦੀ ਵੀਡੀਓ ਉਹ ਵੀ ਜਲਦੀ ਅਪਲੋਡ ਕਰਾਂਗੇ ਆਪਾਂ ਤੇ ਨਿਊ ਹਾਲੈਂਡ ਦੇ ਪਿੱਛੇ ਪਾ ਕੇ ਵੀ ਆਪਾਂ ਇਹਨੂੰ ਚੈੱਕ ਕਰਾਂਗੇ। ਬਾਕੀ ਆਪਣੇ ਕੁਛ ਕੁ ਵੀਡੀਓ ਹੋਰ ਵੀ ਆਉਣਗੀਆਂ ਜਲਦੀ ਪਲੋ ਦੇ ਨਾਲ। ਵਾਇਰਲੈਸ ਟਰੈਕਟਰ ਹੈ ਤੁਸੀਂ ਦੇਖ ਹੀ ਚੁੱਕੇ ਹੋਵੋਗੇ ਤੇ ਆਪਾਂ ਹੋਰ ਵੀ ਵੀਡੀਓਸ ਲੈ ਕੇ ਆਵਾਂਗੇ ਜਲਦੀ ਆਪਣੇ ਚੈਨਲ 'ਤੇ। ਤੇ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਰਹੋ ਜੀ। ਧੰਨਵਾਦ।